ਯੋ ਵਟਸਐਪ ਪੋਜਿਸ ਕਿਵੇਂ ਹੋ, ਕੀ ਹਾਲ ਚਾਲ? ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਰਨ ਔਜਲੇ ਬਾਈ ਦੀ ਅਪਕਮਿੰਗ EP ਬਾਰੇ ਐਂਡ ਬਾਦਸ਼ਾਹ ਐਕਸ ਕਰਨ ਔਜਲਾ ਦੀ ਕਲੈਬ ਬਾਰੇ। ਬਟ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਰਾਤ ਸਰਪ੍ਰਾਈਜ਼ ਡਰੌਪ ਕਰ ਦਿੱਤਾ ਗਿਆ ਜੀ ਨਥਿੰਗ ਲਾਸਟ ਗਾਣੇ ਦੀ ਮਿਊਜ਼ਿਕ ਵੀਡੀਓ ਦਾ। ਸੋ ਨਥਿੰਗ ਲਾਸਟ ਗਾਣਾ ਜਿੰਨਾ ਸਿੰਪਲ ਅਤੇ ਪਿਓਰ ਸਾਊਂਡ ਕਰ ਰਿਹਾ, ਉਸ ਗਾਣੇ ਦੀ ਵੀਡੀਓ ਵੀ ਓਨੀ ਸਿੰਪਲ ਅਤੇ ਪਿਓਰ ਬਣਾਈ ਗਈ ਆ। ਐਂਡ ਵੀਡੀਓ ਦੇ ਵਿੱਚ ਕਾਫੀ ਗੁੱਡ ਮੈਸੇਜ ਦਿੱਤਾ ਗਿਆ ਜੋ ਕਿ ਆਪਣੇ ਪੰਜਾਬੀ ਕਲਚਰ ਨੂੰ ਕਿਤੇ ਨਾ ਕਿਤੇ ਪ੍ਰਮੋਟ ਕਰ ਰਿਹਾ। ਤੁਹਾਨੂੰ ਪਤਾ ਆ, ਬਾਬੇ ਨਾਨਕ ਦੇ ਟਾਈਮ ਤੋਂ ਚੱਲਿਆ ਆਉਂਦਾ ਪੰਜਾਬੀ ਲੰਗਰ ਕਲਚਰ, ਹੈ ਨਾ, ਉਸ ਵੀਡੀਓ ਦੇ ਵਿੱਚ ਦਿਖਾਇਆ ਗਿਆ। ਬੋਂਬੇ ਦੇ ਵਿੱਚ ਕਰਨ ਔਜਲਾ ਬਾਈ, ਹੇਮਕੁੰਟ ਫਾਊਂਡੇਸ਼ਨ ਅਤੇ ਡਿਵਾਈਨ ਦੀ ਟੀਮ ਗਲੀ ਗੈਂਗ ਨੇ ਮਿਲ ਕੇ, ਹੈ ਨਾ, ਲੰਗਰ ਲਾਇਆ ਸੀ। ਐਂਡ ਉਸੇ ਲੰਗਰ ਦੀ ਵੀਡੀਓ ਬਣਾ ਕੇ ਲੋਕਾਂ ਨੂੰ ਪ੍ਰਮੋਟ ਕੀਤਾ ਗਿਆ ਕਿ ਲੰਗਰ ਲਾਓ, ਲੰਗਰ ਕਲਚਰ ਨੂੰ ਪ੍ਰਮੋਟ ਕੀਤਾ ਗਿਆ। ਐਂਡ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਆ, ਜਿਸ ਜਗ੍ਹਾ 'ਤੇ ਉਹ ਲੰਗਰ ਲੱਗਿਆ ਸੀ ਉਹਦਾ ਦਰਾਵੀ ਡ੍ਰੀਮ ਪ੍ਰੋਜੈਕਟ ਆ, ਜਿੱਥੇ ਕਾਫੀ ਲੋਕ ਹਿਪ ਹੋਪ ਆਰਟਿਸਟ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸੁਣਨ ਨੂੰ ਮਿਲਣਗੇ। ਐਂਡ ਦਾ ਦਰਾਵੀ ਡ੍ਰੀਮ ਪ੍ਰੋਜੈਕਟ, ਹੈ ਨਾ, ਗਰੀਬ ਬੱਚਿਆਂ ਲਈ ਇੱਕ ਡ੍ਰੀਮ ਪ੍ਰੋਜੈਕਟ ਬਣਾਇਆ ਗਿਆ ਜਿੱਥੇ ਕਾਫੀ ਲੋਕ ਹਿਪ ਹੋਪ ਕਲਚਰ ਨੂੰ ਅਡੈਪਟ ਕਰੀ ਬੈਠੇ ਆ। ਉੱਥੇ ਕਾਫੀ ਲੋਕ ਇੰਸਪਾਇਰ ਹੋਣਗੇ, ਹੈ ਨਾ, ਹਿਪ ਹੋਪ ਤੋਂ। ਉੱਥੇ ਕਾਫੀ ਲੋਕਾਂ ਨੂੰ ਟੀਚ ਕੀਤਾ ਜਾਂਦਾ ਜਿੱਦਾਂ ਕਿ ਬੀਟ ਬੋਕਸਿੰਗ, ਰੈਪ ਮਿਊਜ਼ਿਕ, ਹੈ ਨਾ, ਕਾਫੀ ਚੀਜ਼ਾਂ ਉਹਨਾਂ ਨੂੰ ਉੱਥੇ ਸਿਖਾਈਆਂ ਜਾਂਦੀਆਂ। ਕਾਫੀ ਟੈਲੈਂਟਡ ਲੋਕ ਆ ਯਾਰ ਸੱਚੀ ਉੱਧਰ। ਬਾਦਸ਼ਾਹ ਬਾਈ ਵੀ ਰੀਸੈਂਟਲੀ ਉੱਥੇ ਦਾ ਡ੍ਰੀਮ ਪ੍ਰੋਜੈਕਟ ਦੇ ਵਿੱਚ ਇੱਕ ਸਟੂਡੀਓ ਦਾ ਉਦਘਾਟਨ ਕਰਕੇ ਆਇਆ ਸੀ। ਡੀਨੋ ਜੇਮਸ ਵੀ ਉਦੋਂ ਪਹਿਲਾਂ ਗਿਆ ਸੀ ਐਂਡ ਹੁਣ ਫਾਈਨਲੀ ਕਰਨ ਔਜਲਾ ਅਤੇ ਡਿਵਾਈਨ ਬਾਈ ਨੇ ਉੱਥੇ ਲੰਗਰ ਲਾਇਆ ਐਂਡ ਸਪੈਸ਼ਲੀ ਸ਼ੂਜ਼ ਡੋਨੇਟ ਕੀਤੇ ਉੱਥੇ ਗਰੀਬ ਆਰਟਿਸਟ ਹੀ ਕਹਿ ਸਕਦੇ ਆਪਾਂ ਉਹਨਾਂ ਨੂੰ, ਕਿਉਂਕਿ ਉਹਨਾਂ ਵਿੱਚ ਆਪਾਂ ਨੂੰ ਫਿਊਚਰ ਕਾਫੀ ਆਰਟਿਸਟ ਲੋਕ ਦੇਖਣ ਨੂੰ ਮਿਲਣਗੇ। ਕਾਫੀ ਯੰਗ ਟੈਲੈਂਟ ਉੱਥੇ ਪਾਲ ਰਿਹਾ ਸੱਚੀ, ਬੀਟ ਬੋਕਸਿੰਗ, ਹੋਰ ਵੀ, ਹੈ ਨਾ, ਕਾਫੀ ਚੀਜ਼ਾਂ ਨਿੱਕੇ ਨਿੱਕੇ ਬੱਚੇ ਸਿੱਖੀ ਬੈਠੇ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਸੋ ਕਾਫੀ ਹੈ ਨਾ, ਆਉਣ ਵਾਲੇ ਸਮੇਂ 'ਚ ਉੱਥੋਂ ਆਪਣੀ ਯੰਗ ਟੈਲੈਂਟ ਵੀ ਦੇਖਣ ਨੂੰ ਮਿਲੂਗਾ। ਐਂਡ ਵੀਡੀਓ ਦੇ ਵਿੱਚ ਮੈਨੂੰ ਇਹ ਚੀਜ਼ ਸਭ ਤੋਂ ਵਧੀਆ ਲੱਗੀ ਕਿ ਉਹ ਚਾਹੁੰਦੇ ਤਾਂ ਵੀਡੀਓ ਕਿਸੇ ਹੋਰ ਤਰੀਕੇ ਨਾਲ ਵੀ ਬਣਾ ਸਕਦੇ, ਕਿਸੇ ਡਾਇਰੈਕਟਰ ਨੂੰ 30-40 ਲੱਖ ਰੁਪਇਆ ਦੇ ਕੇ, ਹੈ ਨਾ, ਅਲੱਗ ਅਲੱਗ ਲੋਕੇਸ਼ਨਾਂ ਹਾਇਰ ਕਰਕੇ, ਅਲੱਗ ਅਲੱਗ ਚੀਜ਼ਾਂ, ਜਿੱਦਾਂ ਉਹ ਗਾਣਾ ਸਟੋਰੀ ਟੈਲਿੰਗ ਕਰ ਰਿਹਾ ਉੱਦਾਂ ਦੀ ਸਟੋਰੀ ਟੈਲਿੰਗ ਵੀਡੀਓ ਵੀ ਬਣਾ ਸਕਦੇ ਸੀ। ਬਟ ਉਹਨਾਂ ਨੇ ਉਹ ਸਭ ਚੀਜ਼ਾਂ ਛੱਡ ਕੇ ਲੰਗਰ ਲਾਉਣਾ, ਡੋਨੇਟ ਕਰਨਾ ਜ਼ਿਆਦਾ ਜ਼ਰੂਰੀ ਸਮਝਿਆ ਅਤੇ ਲੋਕਾਂ ਨੂੰ ਉਸ ਚੀਜ਼ ਦੀ ਵੀਡੀਓ ਬਣਾ ਕੇ ਦਿਖਾਈ ਕਿ ਤੁਸੀਂ ਵੀ ਇੱਦਾਂ ਕਰੋ, ਆਪਣਾ ਪੰਜਾਬੀ ਕਲਚਰ ਕਿਤੇ ਨਾ ਕਿਤੇ ਉਸ ਵੀਡੀਓ 'ਚ ਪ੍ਰਮੋਟ ਹੋ ਰਿਹਾ। ਬਸ ਉਹ ਵੀਡੀਓ ਵੇਖਣ ਤੋਂ ਬਾਅਦ ਮੈਂ ਤਾਂ ਦੋ ਹੀ ਸ਼ਬਦ ਕਹੂੰਗਾ ਕਿ ਰਿਸਪੈਕਟ ਪਲੱਸ ਹੈ, ਰਿਸਪੈਕਟ ਪਲੱਸ। ਕਰਤੀ ਚੋਬਰਾ ਨੇ ਪਹਿਲਾਂ ਤਾਂ ਇਹ ਗਾਣਾ ਕੱਢ ਕੇ ਫਿਰ ਇਸ ਗਾਣੇ ਦੀ ਐਡੀ ਸਿੰਪਲ ਵੀਡੀਓ ਬਣਾ ਕੇ ਇਹਨਾਂ ਨੇ ਸਿੱਧ ਕਰਤਾ ਆ ਕਿ ਇਹ ਕਿੰਨੇ ਰੂਟਸ ਨਾਲ ਜੁੜੇ ਹੋਏ ਲੋਕ ਆ। ਐਂਡ ਉਸੇ ਦੇ ਨਾਲ ਨਾਲ ਅੱਜ ਸਵੇਰੇ 5 ਵਜੇ ਜਦੋਂ ਆਪਾਂ ਸੁੱਤੇ ਪਏ ਸੀ, ਕਰਨ ਔਜਲਾ ਬਾਈ ਇੰਸਟਾਗ੍ਰਾਮ ਲਾਈਵ 'ਤੇ ਆਇਆ ਸੀ। ਕਰਨ ਔਜਲੇ ਬਾਈ ਨੇ ਦੱਸਿਆ ਉਹ ਆਪਦੇ ਕੀ ਕਹਿੰਦੇ ਹੁੰਦੇ ਆ ਐਨੀਵਰਸਰੀ ਟ੍ਰਿਪ 'ਤੇ ਗਿਆ ਹੋਇਆ, ਜਿੱਥੇ ਕਰਨ ਔਜਲਾ ਬਾਈ ਕਾਫੀ ਖੁਸ਼ ਦਿਖਾਈ ਦੇ ਰਿਹਾ ਸੀਗਾ ਅਤੇ ਬਾਈ ਨੇ ਖੁਸ਼ੀ ਖੁਸ਼ੀ 2-3 ਵੱਡੀਆਂ ਅਨਾਊਂਸਮੈਂਟਾਂ ਕਰਤੀਆਂ ਆ। ਸਭ ਤੋਂ ਪਹਿਲੀ ਅਨਾਊਂਸਮੈਂਟ ਕਰਨ ਔਜਲਾ ਬਾਈ ਨੇ ਕੀਤੀ ਆ ਕਿ ਉਹਦੀ ਅਪਕਮਿੰਗ EP ਬਿਲਕੁਲ ਰੈਡੀ ਹੋ ਚੁੱਕੀ ਆ। ਬਾਈ ਕਾਫੀ ਐਕਸਾਈਟਡ ਆ ਉਸ EP ਨੂੰ ਲੈ ਕੇ। ਔਜਲੇ ਦੀ EP ਆ ਰਹੀ ਹੈ ਬਾਬੇ, ਬਹੁਤ ਛੇਤੀ ਸੁਣ ਲਓ ਸਾਰੇ ਤੁਸੀਂ ਵੀ, ਔਜਲੇ ਦੀ EP ਆ ਰਹੀ ਹੈ, ਠੀਕ ਹੈ, ਬਹੁਤ ਹੀ ਛੇਤੀ ਆਪਾਂ ਨੂੰ ਉਹ EP ਵੀ ਸੁਣਨ ਨੂੰ ਮਿਲੂਗੀ। ਬਟ ਕਰਨ ਔਜਲਾ ਬਾਈ ਹਾਲੇ ਕਨਫਿਊਜ਼ ਆ ਕਿ ਉਹ ਐਜ਼ ਆ EP ਰਿਲੀਜ਼ ਕਰੇ ਜਾਂ 1-2 ਗਾਣੇ ਉਹਦੇ 'ਚ ਹੋਰ ਪਾ ਕੇ ਉਹਨੂੰ ਐਲਬਮ ਦੀ ਤਰ੍ਹਾਂ ਰਿਲੀਜ਼ ਕੀਤਾ ਜਾਵੇ। ਹੁਣ ਇਹ ਸਭ ਕੁਝ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ EP ਸੁਣਨਾ ਚਾਹੁੰਦੇ ਹੋ ਜਾਂ ਐਲਬਮ ਸੁਣਨਾ ਚਾਹੁੰਦੇ ਹੋ। ਆਪਣੀ ਵੀਡੀਓ ਥੱਲੇ ਕਮੈਂਟ ਕਰ ਦਿਓ ਜਾਂ ਕਰਨ ਔਜਲੇ ਬਾਈ ਨੂੰ ਜਾ ਕੇ DM ਕਰੋ ਕਿ ਤੁਸੀਂ ਐਲਬਮ ਨਹੀਂ EP ਸੁਣਨਾ ਚਾਹੁੰਦੇ ਹੋ, ਕਿਉਂਕਿ ਲਿਟਰਲੀ ਮੈਨੂੰ ਤਾਂ ਇੱਦਾਂ ਯਾਰ ਕੋਈ EP ਰਿਲੀਜ਼ ਹੋਵੇ 4-5 ਗਾਣੇ ਦੇ, ਕੋਈ ਕਾਫੀ ਗਾਣੇ ਜੋ ਇਕੱਠੇ ਆ ਜਾਂਦੇ ਨਾ ਕਿਤੇ ਨਾ ਕਿਤੇ ਉਹਨਾਂ ਸਵਾਦ ਨਹੀਂ ਆਉਂਦਾ ਜਿੰਨਾ ਇੱਕ ਇੱਕ ਗਾਣਾ ਸੁਣਨ 'ਤੇ ਆਉਂਦਾ। ਬਾਕੀ ਮੈਂ ਚਾਹੁੰਦਾ ਕਿ EP ਰਿਲੀਜ਼ ਹੋਵੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਆਪਦਾ ਓਪੀਨੀਅਨ। ਐਂਡ ਔਨ ਦਾ ਅਦਰ ਹੈਂਡ, ਬਾਦਸ਼ਾਹ ਬਾਈ ਅਤੇ ਕਰਨ ਔਜਲੇ ਬਾਈ ਲਈ ਕਲੈਬ ਵੀ ਅਨਾਊਂਸ ਹੋ ਚੁੱਕੀ ਆ, ਜਿਸ ਗਾਣੇ ਦਾ ਨਾਮ ਤੁਸੀਂ ਆਪੇ ਸੁਣ ਲਓ। ਮੀ ਆ ਬੈਕ ਵਿਦ ਸ਼ਾਰਟ ਕਮਿੰਗ ਸੂਨ ਵਿਦ ਅ ਬ੍ਰੈਂਡ ਨਿਊ ਟ੍ਰੈਕ ਬਾਈ, ਟਾਈਟਲ ਕਰ ਦਵਾਂ ਪਲੀਜ਼, ਤੁਸੀਂ ਜਵਾਬ ਤਾਂ ਨਹੀਂ, ਬਟ ਦਾ ਟਾਈਟਲ ਇਜ਼ ਗਾਡ ਡੈਮ ਕਮਿੰਗ ਸੂਨ ਬੈਕ ਵਿਦ ਸ਼ਾਰਟ
ਜਿੱਦਾਂ ਇਸ ਗਾਣੇ ਦਾ ਨਾਮ ਅਨਾਊਂਸ ਕੀਤਾ ਗਿਆ, ਮੈਨੂੰ ਤਾਂ ਲੱਗਦਾ ਆਪਾਂ ਨੂੰ ਬੜੀ ਛੇਤੀ ਇਹ ਗਾਣਾ ਸੁਣਨ ਨੂੰ ਵੀ ਮਿਲ ਜੂਗਾ, ਕਿਉਂਕਿ ਯੂਜਲੀ ਉਹਨਾਂ ਚਿਰ ਇਹ ਬੰਦੇ ਹਾਈਡ ਰੱਖਦੇ ਆ ਜਿੰਨਾ ਚਿਰ ਇਹ ਪ੍ਰੋਪਰ ਪ੍ਰੋਜੈਕਟ ਤਿਆਰ ਕਰਕੇ ਨਹੀਂ ਬੈਠੇ ਹੁੰਦੇ ਰਿਲੀਜ਼ ਕਰਨ ਲਈ। ਹੁਣ ਮੈਨੂੰ ਲੱਗਦਾ ਬੜੀ ਛੇਤੀ ਰਿਲੀਜ਼ ਕਰ ਦਿੱਤਾ ਜਾਊਗਾ ਬਾਦਸ਼ਾਹ ਬਾਈ ਦੀ ਐਲਬਮ ਨੂੰ, ਜਾਂ ਸਪੈਸ਼ਲੀ ਇਸ ਗਾਣੇ ਨੂੰ ਰਿਲੀਜ਼ ਕਰ ਦਿੱਤਾ ਜਾਊਗਾ ਜੋ ਕਿ ਆਪਾਂ ਨੂੰ ਬੜੀ ਛੇਤੀ ਸੁਣਨ ਨੂੰ ਮਿਲੂਗਾ। ਐਂਡ ਉਸੇ ਦੇ ਨਾਲ ਨਾਲ ਇੱਕ ਹੋਰ ਵੱਡੀ ਅਨਾਊਂਸਮੈਂਟ ਬਾਈ ਨੇ ਕੀਤੀ ਹੈ ਕਿ ਬਾਈ ਇਨ ਫਿਊਚਰ ਬੀ ਪ੍ਰਾਕ ਨਾਲ ਵੀ ਕਲੈਬ ਕਰਨ ਜਾ ਰਿਹਾ। ਉਸ ਚੀਜ਼ ਨੂੰ ਲੈ ਕੇ ਮੈਂ ਕਾਫੀ ਐਕਸਾਈਟਡ ਹਾਂ, ਕਿਉਂਕਿ ਬੀ ਪ੍ਰਾਕ ਅਲੱਗ ਜਨਰੇ ਦੇ ਆਰਟਿਸਟ ਆ ਅਤੇ ਕਰਨ ਔਜਲਾ ਬਾਈ ਅਤੇ ਬੀ ਪ੍ਰਾਕ ਬਾਈ ਮਿਲ ਕੇ ਕਿੱਦਾਂ ਦਾ ਗਾਣਾ ਬਣਾਉਣਗੇ, ਕਿਉਂਕਿ ਤੁਹਾਨੂੰ ਆਲਰੇਡੀ ਪਤਾ ਕਰਨ ਔਜਲੇ ਬਾਈ ਨੇ ਤੋਂ ਕਾਫੀ ਟਾਈਮ ਪਹਿਲਾਂ ਵੀ ਇੱਕ ਹਿੰਦੀ ਗਾਣਾ ਕੀਤਾ ਸੀ ਲੌਟਾਣਾ, ਸੋ ਕਾਫੀ ਹੱਦ ਤੱਕ ਲੱਗਦਾ ਕਿ ਉਹ ਗਾਣਾ ਉੱਦਾਂ ਦਾ ਹੀ ਕੁਛ ਬਣੂਗਾ। ਬਾਕੀ ਤੁਹਾਡੇ ਕੀ ਓਪੀਨੀਅਨਸ ਇਸ ਚੀਜ਼ ਨੂੰ ਲੈ ਕੇ, ਤੁਸੀਂ ਕਿੰਨੇ ਐਕਸਾਈਟਡ ਕਰਨ ਔਜਲੇ ਬਾਈ ਦੀ ਅਪਕਮਿੰਗ EP/ਐਲਬਮ ਨੂੰ ਲੈ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ।